पहुंच गए हैं बाहू लेक। ये है बाहू लेक के नज़ारे और ये देवस्थान भी है, देवते की जगह है। तो बाकी भाई व्यू चेक करो, व्यू घैंट है। बाकी पापी प्रोडक्शन भी इत्थे ही है ते गिल भाई भी अपने इत्थे ही है। व्यू चेक करो।
ਆਪਣੇ ਸ਼ੇਰ ਅੱਜ ਜਾਣਾ ਆਪਣਾ ਯਾਰ ਮਿਲ ਆ ਜਾ ਨਹੀਂ ਕਹਿੰਦਾ ਇੰਨਾ ਅੰਧੇਰਾ ਕਿਉਂ ਹੈ ਸਾਲਾ ਦੁਨੀਆ ਐਨਕਾਂ ਲਾਈ ਫਿਰਦਾ ਜਿਵੇਂ ਫਿਲਮਾਂ 'ਚ ਲਾਈਆਂ ਹੁੰਦੀਆਂ ਆ ਸਿੰਘ ਸਰਦਾਰ ਦਬਾਲੇ ਸੀ ਜਾ ਕੇ ਰੈਡੀ ਵੈਡੀ ਨਹੀਂ ਜਾਣ ਜੈ ਬਾਬੇ ਦੀ ਜੈ ਬਾਬੇ ਦੀ ਇੱਧਰ ਮੈਨੂੰ ਲਾ ਲੈ ਕੁੰਡੀ ਫੜਾਈ ਮੈਨੂੰ ਮੜੀ ਬਜ਼ੁਰਗ ਹੋ ਗਿਆ ਬਜ਼ੁਰਗ ਕਾਹਨੂੰ ਹੋ ਗਏ ਜਾਣ ਕੀ ਦਸੀਏ ਭਗਤ ਤੁਰਨੋਂ ਰਹਿ ਗਏ ਥੱਕ ਗਏ ਭਗਤ ਬਹੁਤ ਜਾ ਰਹੀ ਜਾਣ ਉਧਰ ਦਿਖਾ ਬੜਾ ਜਾ ਮੱਗਰ ਵੱਖੀ ਬਾੜ ਵਾਲੀ ਗੱਲ ਕਿੱਥੇ ਦੇਖਾ ਦਿਖਾਈ ਬੜਾ ਜਾ ਕੀ ਬੋਲ